Bada bing, bada boom, bada bang. Woohoo! And Yoshi. I got it. Here we go! Woohoo! Get out of my face! Huh? Oh no. Get out of my face! Yoshi. Let's go. Okie dokie! Woohoo! Yoshi. Okie dokie! Woohoo! And Okie dokie! Yoshi. Yoshi. And Yoshi. And woohoo! Bada bing, bada boom, bada bang. Woohoo! Here we go! Okie dokie! Bada bing, bada boom, bada bang. Woohoo! And I got it.
Woohoo! And Yoshi. Okie dokie! Hee I got it! Hurry up, hurry up! Yoshi! And Oh, Hey you! Stop! Get out of my face! and huh? oh, Woohoo! Okie dokie! oh. Hello? Hey, hey. Bada bing, bada boom, bada ba. Woohoo! Yoshi! And Okie dokie! I got it! Hey! Okay! Thank you for your help. Thank you for your help. You are most welcome. Oh! Hello, little toad!
Yoshi! Woohoo! Hee-hee! Here we go! Yoshi! Woohoo! Huh? Let's go. Bada bing, bada boom, bada bang. Woohoo! Hello, little toad. Hurry up, hurry up. Woohoo! Okie dokie! Bada bing, bada boom, bada bang. Hee-hee! And... Yoshi! Woohoo!
I got it. Okie dokie! Yoshi. Hello, little toad. And I got it. Bye-bye. Superstar! Woohoo! Woohoo! Bada bing, bada boom, bada ba. Hey, hey. And here we go! Bye-bye. Huh? Okie dokie! Oh? That was close. Woohoo! Let's go! Bada bing, bada boom, bada ba. Yoshi! I got it! Here we go! Oh?
Let's go. Bada bing, bada boom, bada ba. Woohoo! Yoshi. Okie dokie. Oh. Huh? Bada bing, bada boom, bada ba. Yoshi. Hee hee. And okie dokie. Woohoo! Here we go. Woohoo! Okie dokie. Hee hee. We have so much corn. Look at all this yummy corn. Hello. Woohoo! Let's go. Oh. Uh-oh. Hurry up, hurry up. Oh. Bada bing, bada boom, bada ba. Woohoo! And Yoshi. here we go. Woohoo!
no, no! Hello? Here we go! Superstar! अस्सलाम वालेकुम ਕੀ ਹਾਲ ਚਾਲ ਨੇ ਸਾਡੇ ਸਾਰਿਆਂ ਦੇ ਠੀਕ ਠਾਕ ਉਮੀਦ ਕਰਦਾ ਸਭ ਠੀਕ ਠਾਕ ਹੋਣਗੇ ਮੈਂ ਤੁਹਾਡਾ ਸੋਹਣਾ ਤੇ ਸੁਨੱਖਾ ਵੀਰ ਵੈਸ ਪੱਟੀ ਬੜੇ ਅਰਸੇ ਤੋਂ ਬਾਅਦ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਏ ਅੱਜ ਦੇ ਦਿਨ ਆਪਾਂ ਨਿਕਲੇ ਸੀ ਸਵੇਰ ਮਾਰਕੀਟ ਦੇ ਵਿੱਚ ਮਾਰਕੀਟ ਕਰਨ ਤੋਂ ਬਾਅਦ ਆ ਰਹੇ ਸੀ ਘਰ ਨੂੰ ਤੇ ਮੈਂ ਕਿਹਾ ਜ਼ਰਾ ਭਰਾਵਾਂ ਨਾਲ ਥੋੜੀ ਗੱਪਸ਼ਪ ਲਾ ਲਈਏ ਅੱਜ ਆਪਾਂ ਗਏ ਹੈਗੇ ਸੀ ਜੀ 100 ਤੇ ਇੱਕ ਫਤਿਹ ਦੇ ਵਿੱਚ 101 ਚੋਂ ਵਾਪਸੀ ਆ ਰਹੇ ਜਿਸ਼ਤੀਆਂ ਨੂੰ ਪਤਾ ਹੋਣਾ ਕਿ 101 ਫਤਿਹ ਕਿੱਥੇ ਹੈਗਾ ਤੇ ਕਿਹੜੇ ਪਿੰਡ ਦਾ ਉਸ ਤੋਂ ਬਾਅਦ ਵਾਪਸੀ ਆਉਂਦੇ ਆ ਚੈੱਕ ਕਰ ਸਕਦੇ ਹੋ ਬਾਜਵੇ ਸਾਹਿਬ ਨੇ ਕੱਲੇ ਪਿੰਡ ਨੂੰ ਕਾਰਪੇਟ ਸੜਕ ਬਣਵਾਤੀ ਹੈ ਲੈਵਲ ਦੀਆਂ ਕਾਰਪੇਟ ਸੜਕਾਂ ਤੇ ਮਾਸ਼ਾਅੱਲਾ ਨਰਮੇ ਪੂਰੇ ਇਸ ਟਾਈਮ ਤਿਆਰ ਨੇ ਲੇਕਿਨ ਚੋਗੀਆਂ ਦੀ ਬੜੀ ਸ਼ਾਰਟੇਜ ਅਗਰ ਕੋਈ ਬੰਦੇ ਨੂੰ ਕੋਈ ਚੋਗੀਆਂ ਜਾਣਦੇ ਨੇ ਤੇ ਯਾਰ ਰਾਬਤੇ ਕਰਕੇ ਦਿਓ ਇਹਨਾਂ ਨੂੰ ਚੋਗੀਆਂ ਦੀ ਬਹੁਤ ਸ਼ਾਰਟੇਜ ਹੈ ਇੱਧਰ 100 101 ਫਤਿਹ ਵਾਲੀ ਸਾਈਡ ਤੇ ਚੋਗੀਆਂ ਬਿਲਕੁਲ ਨਹੀਂ ਲੱਭ ਰਹੀਆਂ ਉਸ ਤੋਂ ਬਾਅਦ ਭਾਈ ਆਪਾਂ ਸ਼ਹਿਰ ਪਹੁੰਚਾਂਗੇ ਸ਼ਹਿਰ ਜਾਣ ਤੋਂ ਬਾਅਦ ਆਪਾਂ ਕਰਨਾ ਕੀ ਹੈ ਕੀ ਕਰਨਾ ਆਪਾਂ ਜਾ ਕੇ ਏਜੰਸੀ ਵਾਲਿਆਂ ਨੂੰ ਪੈਸੇ ਫੜਾ ਕੇ ਤੇ ਫਿਰ ਆਪਾਂ ਚੱਲਾਂਗੇ ਘਰ ਖੈਰ ਆ ਤੁਸੀਂ ਆ ਗਏ ਆਪਾਂ ਦੇਖ ਰਹੇ ਹੋ ਕਿ ਮੋੜ ਕੋਲ ਆ ਗਏ ਆਪਾਂ 44 ਫਤਿਹ ਵਾਲੇ ਕੋਲ ਅੱਛਾ ਇੱਧਰ ਪਿੰਡ ਵਾਲੀ ਸਾਈਡ ਤੇ ਮੈਂ ਮੋਬਾਈਲ ਇੰਜ ਕੀਤਾ ਤੇ ਲੋਕ ਮੈਨੂੰ ਇੰਜ ਵੇਖ ਰਹੇ ਜਿਵੇਂ ਪਤਾ ਨਹੀਂ ਮੈਂ ਜਿੰਨ ਆ ਗਿਆ ਜਾਂ ਮੈਂ ਪਤਾ ਨਹੀਂ ਮੋਬਾਈਲ ਦੇ ਵਿੱਚ ਕੀ ਕਰ ਰਿਹਾ ਹਾਂਜੀ ਹੋ ਸਕਦਾ ਦਿਲ 'ਚ ਗਾਲਾਂ ਵੀ ਕੱਢਦੇ ਰਹਿਣ ਬਾਹਰ ਵਾਲੇ ਖੈਰ ਆਪਾਂ ਉਹਨਾਂ ਨੂੰ ਇਸ ਗੱਲ ਨਾਲ ਕੀ ਕਹਿਣਾ ਖੈਰ ਚੱਲਦੇ ਜਾ ਰਹੇ ਹਾਂ ਆਪਾਂ ਚਿਸ਼ਤੀਆਂ ਦੀ ਤਰਫ ਤੇ ਹੋਰ ਕੀ ਸੁਣਾਈਏ ਯਾਰ ਤੁਹਾਨੂੰ ਕੋਈ ਗੱਲਬਾਤ ਖੈਰ ਵੀ ਲੋਕ ਚਲਦੇ ਦੇ ਵਿੱਚ ਮੈਨੂੰ ਯਾਦ ਆ ਗਿਆ ਕਿ ਸੁਣਾਓ ਤੁਸੀਂ ਵੀ ਕੋਈ ਰੋਟੀ ਛੋਟੀ ਲਾਈ ਹੋਈ ਸੀ ਪਾਕਿਸਤਾਨੀ ਟੀਮ 'ਤੇ ਕਿ ਕੋਈ ਨਹੀਂ ਤੁਹਾਡੇ ਭਰਾ ਨੇ ਤਾਂ ਨਹੀਂ ਲਾਈ ਸੀ ਆਪਾਂ ਤੇ ਜੱਜ ਬਣੇ ਸੀ ਬਾਕੀ ਮੇਰੇ ਦੋ ਦੋਸਤਾਂ ਨੇ ਲਾਈ ਸੀ ਆਪਾਂ ਨੂੰ ਦੋਵਾਂ ਪਾਸੇ ਰੋਟੀ ਬਣ ਗਈ ਇੱਕ ਨੇ ਕਿਹਾ ਸੀ ਇੰਡੀਆ ਨੇ ਜਿੱਤਣਾ ਦੂਜਾ ਕਹਿੰਦਾ ਨਹੀਂ ਪਾਕਿਸਤਾਨ ਹੀ ਜਿੱਤੇਗਾ ਜੇ ਪਾਕਿਸਤਾਨ ਜਿੱਦਾਂ ਆਪਣੀ ਤਾਂ ਵੀ ਰੋਟੀ ਸੀ ਇੰਡੀਆ ਜਿੱਤਦਾ ਤਾਂ ਵੀ ਰੋਟੀ ਸੀ ਖੈਰ ਆਪਣੀ ਰੋਟੀ ਤੇ ਪੱਕੀ ਹੋ ਗਈ ਤੁਹਾਨੂੰ ਪਤਾ ਤੁਹਾਡਾ ਭਰਾ ਰੋਟੀ ਖਵਾਉਣ ਪਿਆਉਣ ਵਾਲੇ ਮਾਮਲੇ 'ਚ ਨਹੀਂ ਆਉਂਦਾ ਸਿਰਫ ਰੈਫਰੀ ਬਣਦਾ ਰੈਫਰੀ ਫਾਇਦੇ ਰਹਿ ਜਾਂਦਾ ਯਾਰ ਦੋਵਾਂ ਪਾਸੋਂ ਫਾਇਦਾ ਕੀ ਖਵਾਉਣ ਦਾ ਐਵੇਂ ਦਿਲ 'ਤੇ ਗੱਲ ਲੈਣ ਦਾ ਪਤਾ ਤਾਂ ਹੁੰਦਾ ਹੀ ਹੈ ਵੀ ਪਾਕਿਸਤਾਨ ਨੇ ਨਹੀਂ ਜਿੱਤਣਾ ਫਿਰ ਵੀ ਤੁਹਾਨੂੰ ਪਤਾ ਵੀ ਸਾਡੀ ਆਵਾਮ ਬੜੀ ਜਜ਼ਬਾਤੀ ਜੋਸ਼ ਫੜ ਜਾਂਦੀ ਕਹਿੰਦੀ ਨਹੀਂ ਜਿੱਤੇਗਾ ਇਸ ਵਾਰੀ ਗੈਰ ਕਿਉਂਕਿ ਪਾਕਿਸਤਾਨੀ ਟੀਮ ਨੂੰ ਸਪੋਰਟ ਕਰਨ ਵਾਸਤੇ ਨਾ ਤੁਹਾਡੇ ਅੰਦਰ ਮਜ਼ਬੂਤ ਲੋਹੇ ਦੇ ਹਿਸਾਬ ਹੋਣੇ ਚਾਹੀਦੇ ਨੇ ਅਤੇ ਢੀਠਗੀ ਤਾਂ ਤੁਹਾਡੇ ਵਿੱਚ ਐ ਦੁਰਮਟ ਨਾ ਭਰੀ ਹੋਵੇ ਫਿਰ ਜਾ ਕੇ ਤੁਸੀਂ ਕੁਛ ਕਰ ਸਕਦੇ ਹੋ ਪਾਕਿਸਤਾਨੀ ਟੀਮ ਨੂੰ ਸਪੋਰਟ ਕਰ ਸਕਦੇ ਹੋ ਵਰਨਾ ਨਹੀਂ ਆਮ ਬੰਦਾ ਤਾਂ 2-4 ਮੈਚਾਂ ਤੋਂ ਬਾਅਦ ਲੜਖੜਾ ਜਾਂਦਾ ਜਿਹੜੇ ਮੇਰੀ ਗੱਲ ਨਾਲ ਕਹਿੰਦੇ ਨੇ ਕਿ ਹਾਂ ਬਈ ਸਹੀ ਗੱਲ ਕਰ ਰਹੇ ਹਾਂ ਜ਼ਰਾ ਮੇਰੀ ਵੀਡੀਓ ਨੂੰ ਨਾ ਲਾਈਕ ਮਾਰ ਕੇ ਤੇ ਸਬਸਕ੍ਰਾਈਬ ਕਰਿਆ ਚੈਨਲ ਮੈਨੂੰ ਪਤਾ ਲੱਗੇ ਮੈਂ ਕਿੰਨੀ ਗੱਲ ਸੱਚੀ ਕੀਤੀ ਅੱਛਾ ਜੀ ਉਹਦੇ ਨਾਲ ਹੀ ਅੱਗੇ ਫਿਰ ਇਹ ਆਪਣੀ ਆ ਰਹੀ 3 ਮੁਲਕਾਂ ਦੀ ਚੈਂਪੀਅਨ ਸੀਰੀਜ਼ ਉਹਦੇ ਵਿੱਚ ਹੁਣ ਫਿਰ ਅਸੀਂ ਵੇਖ ਲਓ ਬੇਸ਼ੱਕ ਦੀ ਅਸੀਂ ਜਿੰਨਾ ਵੀ ਦਲੀਲ ਹੋਇਆ ਅਸੀਂ ਕਰਨਾ ਫਿਰ ਪਾਕਿਸਤਾਨ ਨੂੰ ਸਪੋਰਟ ਹੈ ਕਿਉਂਕਿ ਸਾਡੇ ਜਾਨ ਦੇ ਵਿੱਚ ਵਸਿਆ ਪਿਆ ਪਾਕਿਸਤਾਨ ਮੁਲਕ ਯਾਰ ਸਾਡਾ ਚੰਗਾ ਮੁਲਕ ਮਾੜਾ ਨਹੀਂ ਹੈ ਬਸ ਇਹਦੇ ਬੰਦੇ ਮਾੜੇ ਨੇ ਹੁਣ ਹਿਸਾਬ ਲਾ ਲਓ ਨਾ ਸਿਫਾਰਸ਼ੀ ਕੰਮ ਨਾ ਹੋਵੇ ਸਾਡੀ ਟੀਮ ਰੰਗੀ ਟੀਮ ਹੀ ਨਾ ਹੋਵੇ ਕਿੰਨਾ ਟੈਲੈਂਟ ਪਿਆ ਮੈਨੂੰ ਦੱਸੋ ਪਾਕਿਸਤਾਨ 'ਚ ਟੈਲੈਂਟ ਚੁੱਕਣ ਲੱਗਣ ਇੰਨੇ ਵਾਹ ਟੈਲੈਂਟ ਮਸਲਾ ਤਾਂ ਫਿਰ ਹੋਈ ਆ ਜਾਂਦਾ ਕਿ ਸਿਫਾਰਸ਼ਾਂ ਰਿਸ਼ਵਤ ਇਹਨਾਂ ਚੀਜ਼ਾਂ ਸਾਨੂੰ ਤਬਾਹ ਕੀਤਾ ਪਿਆ ਅੱਛਾ ਯਾਰ ਖੈਰ ਇਹ ਕ੍ਰਿਕਟ 'ਤੇ ਤਾਂ ਗੱਲ ਕਰਦੇ ਜਾ ਰਹੇ ਸੀ ਇਹਦੇ ਨਾਲ ਆ ਗਿਆ ਸਾਰੇ ਜਿੰਨੇ ਵੀ ਦੋਸਤ ਮੇਰੀ ਵੀਡੀਓ ਦੇਖਣਗੇ ਨਾ ਸਾਰੇ ਦੁਆ ਕਰਿਆ ਜੀ ਯਾਰ ਜਿਹੜਾ ਗਜ਼ਾ ਵਾਲੇ ਕਾਫਲਾ ਜਾ ਰਿਹਾ ਆਪਣਾ ਅੱਲਾਹ ਪਾਕ ਉਹਨੂੰ ਖੈਰ ਸਲਾਮ ਆਫੀਅਤ ਨਾਲ ਉਹਦੇ ਮੰਜ਼ਿਲੇ ਮਕਸੂਦ 'ਤੇ ਪਹੁੰਚਾਏ ਪਹਿਲੀ ਦਫਾ ਇਹਨੇ ਮੁਲਕਾਂ ਨੇ ਗੈਰਤ ਕਰਕੇ 40 ਮੁਲਕਾਂ ਨੇ ਗੈਰਤ ਕੀਤੀ ਆਪਣੇ ਬੰਦੇ ਭੇਜੇ ਨੇ ਉਹਨਾਂ ਦੇ ਵਾਸਤੇ ਇਮਦਾਦੀ ਸਮਾਨ ਭੇਜਿਆ ਬਹੁਤ ਹੈ ਇਹਦੇ ਨਾਲ ਉਹਨਾਂ ਦੀ ਕੁਛ ਮੁਸ਼ਕਿਲਾਂ ਤਾਂ ਆਸਾਨ ਹੋ ਸਕਦੀਆਂ ਨੇ ਚਲੋ ਇਸ ਤਰ੍ਹਾਂ ਇੱਕ ਸਮਝ ਲਓ ਇੱਕ ਚੈਲੰਜ ਹੀ ਹੈ ਚੈੱਕ ਕਰ ਰਹੇ ਨੇ ਅਗਰ ਇਹ ਪਹੁੰਚ ਸਕਦੇ ਨੇ ਤਾਂ ਫਿਰ ਮੈਨੂੰ ਉਮੀਦ ਹੈ ਕਿ ਆਇੰਦਾ ਵੀ ਕੁਛ ਕਰਨਗੇ ਉਹਨਾਂ ਵਾਸਤੇ ਲੇਕਿਨ ਅੱਜ ਦੀ ਰਾਤ ਕਹਿ ਰਹੇ ਉਹਨਾਂ ਵਾਸਤੇ ਬੜਾ ਖਤਰਾ ਅੱਲਾਹ ਪਾਕ ਉਹਨਾਂ ਨੂੰ ਆਪਣੇ ਹਿਫਜ਼ੋ ਮਾਨ 'ਚ ਰੱਖਿਓ ਖੈਰੋ ਆਫੀਅਤ ਨਾਲ ਆਪਣੀ ਮੰਜ਼ਿਲ ਮਕਸੂਦ ਤੱਕ ਪਹੁੰਚ ਜਾਣ ਖੈਰ ਆਪਾਂ ਪਹੁੰਚਣ ਵਾਲੇ 16 ਦੇ ਕੋਲ ਜਿਹੜੀ ਤਾਂ ਚਿਸ਼ਤੀਆਂ ਦੇ ਲੋਕ ਹੋਣਗੇ ਜਾਂ ਮੇਰੇ ਸ਼ਹਿਰ ਦੇ ਲੋਕ ਹੋਣਗੇ ਉਹ ਤਾਂ ਵੇਖ ਰਹੇ ਹੋਣਗੇ ਕਿ ਮੈਂ ਕਿਹੜੇ ਰੋਡ 'ਤੇ ਫੇਰ ਰਿਹਾ ਬਾਕੀ ਹਵਾ ਨਾਲ ਤੁਸੀਂ ਚੈੱਕ ਕਰੋ ਆਦੇ ਭਰਾ ਦੇ ਮੂੰਹ 'ਤੇ ਅੱਖਾਂ ਮਾੜੀਆਂ ਖੁੱਲ੍ਹ ਰਹੀਆਂ ਵਾਲ ਛਾਲਿਆਂ ਉਜੜੇ ਭਾਜੀ ਮਾਰਕੀਟ 'ਚੋਂ ਵਾਪਸੀ ਆਪਣੇ ਹਾਲਾਤ ਇੱਦਾਂ ਹੀ ਹੋ ਜਾਂਦੇ ਆ ਸਟੂਡੈਂਟ ਲੰਘ ਰਹੇ ਸੀ ਅਤੇ ਉਹ ਵੀ ਹੱਸਦੇ ਜਾ ਰਹੇ ਸੀ ਸ਼ੁਗਰ ਬਣਾਉਂਦੇ ਖੈਰ ਅਸੀਂ ਜਾ ਰਹੇ ਹਾਂ ਬਾਦਸ਼ਾਹ ਅਤੇ ਅੱਗੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਪੈਟਰੋਲ ਪੰਪ ਪੁਰਾਣੇ ਇੰਤਜ਼ਾਰ ਸਾਹਿਬ ਦਾ ਪੈਟਰੋਲ ਪੰਪ ਹੈ ਬਾਦਸ਼ਾਹ
ਖੈਰ ਇਹਨਾਂ ਦੇ ਪੈਟਰੋਲ ਦੀ ਐਵਰੇਜ ਉਰੇ ਤਾਂ ਬਸ ਪੂਰੀ ਸੂਰੀ ਐਵਰੇਜ ਵਾਲੀ ਗੱਲ ਤਾਂ ਨਾ ਹੀ ਕਰੋ, ਪਵਾ ਲਓ। ਤੇ ਮੇਰੇ ਹਿਸਾਬ ਨਾਲ ਮੈਂ 2 ਵਾਰੀ ਪਵਾਇਆ ਤੇ ਬਸ ਇਹਨਾਂ ਗੁਜ਼ਾਰਾ ਹੀ ਹੈ। ਬਹਰਹਾਲ ਖੈਰ ਪੰਪ ਚੰਗਾ ਬਣਾਇਆ ਭਾਈ ਨੇ ਪਿੰਡ ਦੇ ਵਿੱਚ ਆ ਕੇ, ਬਣਾਇਆ ਵੀ, ਨਾਲੇ ਉਹਨੇ ਆਪਣੇ ਰੋਡ 'ਤੇ ਵੀ ਅਗਰ ਕਦੀ ਘਰ ਵਾਲ ਆਉਂਦੇ ਜਾਂਦੇ ਉਹ ਰੁਕ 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 ਗਾਵਾਂ ਦੀ ਮਸ਼ਹੂਰੀ ਆ ਗਈ ਯਾਰ। ਸੌਰੀ ਮਸ਼ਹੂਰੀ ਤੋਂ ਬਚਦਿਆਂ ਵੇਖੋ ਯਾਰ, ਤੁਹਾਡਾ ਭਰਾ ਇੱਕ ਆਦਮ ਮੋਟਰਸਾਈਕਲ ਚਲਾ ਰਿਹਾ, ਇੱਕ ਨਾ ਮੋਬਾਈਲ ਫੜਿਆ, ਫਿਰ ਐਸੀ ਡਰਾਈਵਰੀ ਕਰ ਰਹੇ ਯਾਰ। ਲਾਈਕ ਸਬਸਕ੍ਰਾਈਬ ਤਾਂ ਬੰਦ ਹੈ, ਮਿਹਰਬਾਨੀ ਕਰਕੇ ਸਬਸਕ੍ਰਾਈਬ ਕਰੋ ਯਾਰ ਮੈਨੂੰ। ਅਤੇ ਦੂਸਰੇ ਨੰਬਰ 'ਤੇ ਗੱਲ ਇਹ ਹੈ ਕਿ ਇੱਦਾਂ ਦੀਆਂ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਫਾਲੋ ਕਰ ਲਓ। ਔਰ ਜਿਹੜੇ ਲੋਕ ਆ ਗੂੰਗੇ ਬਹਿਰੇ ਕਮੈਂਟ ਸ਼ਮੈਂਟ ਨਹੀਂ ਨਾ ਕਰਦੇ, ਉਹਨਾਂ ਦਾ ਬਾਈਨ ਦਾਖਲਾ ਚੱਲ ਰਿਹਾ ਸਪੈਸ਼ਲ ਐਜੂਕੇਸ਼ਨ ਸਕੂਲ ਦੇ ਵਿੱਚ 16 ਦੇ ਰੋਡ 'ਤੇ। ਜਲਦੀ ਨਾਲ ਜਾ ਕੇ ਆਪਣਾ ਦਾਖਲਾ ਕਰਵਾਉਣ, ਕਿਉਂਕਿ ਜਦੋਂ ਉਹਨਾਂ ਨੇ ਕੁਛ ਬੋਲਣਾ ਹੀ ਨਹੀਂ ਕਮੈਂਟ 'ਤੇ ਆ ਕੇ, ਨਾ ਕੋਈ ਗੱਲ ਕਰਨੀ, ਨਾ ਕੋਈ ਬਾਤ ਕਰਨੀ, ਨਾ ਸਬਸਕ੍ਰਾਈਬ ਕਰਨਾ। ਨਬੀਨੇ ਵੀ ਨੇ ਨਾ, ਸਬਸਕ੍ਰਾਈਬ ਵੀ ਨਹੀਂ ਕਰਦੇ, ਲਾਈਕ ਵੀ ਨਹੀਂ ਕਰਦੇ, ਅੰਗੂਠੇ ਵੀ ਕੋਈ ਨਹੀਂ, ਅਤੇ ਉਹ ਇਸ ਸਕੂਲ 'ਚ ਪਹੁੰਚਣ ਸਪੈਸ਼ਲ ਐਜੂਕੇਸ਼ਨ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਠੋਕ ਕੇ ਬਾਬਾ ਜੀ ਠੀਕ ਹੋਗਾ, ਲਾਈਕ ਕਰਕੇ ਜਾਓ, ਸਬਸਕ੍ਰਾਈਬ ਕਰਕੇ ਜਾਓ ਮੇਰੀ ਵੀਡੀਓ ਨੂੰ। ਇੱਦਾਂ ਦੀ ਵੀਡੀਓ ਵੇਖਣਾ ਤੇ ਚੈਨਲ ਸਬਸਕ੍ਰਾਈਬ ਕਰੋ। ਇਨਸ਼ਾਅੱਲਾ ਤੁਹਾਡਾ ਭਰਾ ਤੁਹਾਨੂੰ ਫਿਰ ਮਿਲੇਗਾ। ਜੇ ਮੇਰੀ ਜਿਹਨੇ ਵੀਡੀਓ ਨੂੰ ਸਬਸਕ੍ਰਾਈਬ ਨਾ ਕੀਤਾ ਉਹਨੂੰ ਇਸ ਪਾਣੀ ਦੇ ਵਿੱਚ ਚੁੱਕ ਕੇ ਨਵਾ ਦੇਣਾ ਹੈ, ਫਿਰ ਨਾ ਕਹਿਣਾ ਦੱਸਿਆ ਨਹੀਂ ਸੀ। ਜਲਦੀ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। अस्सलाम वालेकुम, ਕੀ ਹਾਲ ਚਾਲ ਨੇ ਸਾਡੇ ਸਾਰਿਆਂ ਦੇ? ਠੀਕ ਠਾਕ, ਉਮੀਦ ਕਰਦਾ ਸਭ ਠੀਕ ਠਾਕ ਹੋਣਗੇ। ਮੈਂ ਤੁਹਾਡਾ ਸੋਹਣਾ ਤੇ ਸੁਨੱਖਾ ਵੀਰ ਵੈਸ ਪੱਟੀ ਬੜੇ ਅਰਸੇ ਤੋਂ ਬਾਅਦ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਏ। ਅੱਜ ਦੇ ਦਿਨ ਆਪਾਂ ਨਿਕਲੇ ਸੀ ਸੁਬਹ ਮਾਰਕੀਟ ਦੇ ਵਿੱਚ, ਮਾਰਕੀਟ ਕਰਨ ਤੋਂ ਬਾਅਦ ਆ ਰਹੇ ਸੀ ਘਰ ਨੂੰ, ਤੇ ਮੈਂ ਕਿਹਾ ਜ਼ਰਾ ਭਰਾਵਾਂ ਨਾਲ ਥੋੜ੍ਹੀ ਗੱਪਸ਼ਪ ਲਾ ਲਈਏ। ਅੱਜ ਆਪਾਂ ਗਏ ਹੈਗੇ ਸੀ ਜੀ 101 ਫਤਿਹ ਦੇ ਵਿੱਚ, 101 ਚੋਂ ਵਾਪਸੀ ਆ ਰਹੀ। ਚਿਸ਼ਤੀਆਂ ਨੂੰ ਪਤਾ ਨਾ ਕਿ 101 ਫਤਿਹ ਕਿੱਥੇ ਹੈਗਾ ਤੇ ਕਿਹੜੇ ਪਿੰਡ ਦਾ। ਉਸ ਤੋਂ ਬਾਅਦ ਵਾਪਸੀ ਆਉਂਦੇ ਆ ਚੈੱਕ ਕਰ ਸਕਦੇ ਹੋ, ਬਾਜਵੇ ਸਾਹਿਬ ਨੇ ਇਕੱਲੇ ਪਿੰਡ ਨੂੰ ਕਾਰਪੇਟ ਸੜਕ ਬਣਵਾ ਦਿੱਤੀ ਹੈ, ਲੈਵਲ ਦੀਆਂ ਕਾਰਪੇਟ ਸੜਕਾਂ। ਤੇ ਮਾਸ਼ਾਅੱਲਾ ਨਰਮੇ ਪੂਰੇ ਇਸ ਟਾਈਮ ਤਿਆਰ ਨੇ, ਲੇਕਿਨ ਚੋਗੀਆਂ ਦੀ ਬੜੀ ਸ਼ਾਰਟੇਜ। ਅਗਰ ਕੋਈ ਬੰਦੇ ਨੂੰ ਕੋਈ ਚੋਗੀਆਂ ਸ਼ੋਗੀਆਂ ਜਾਣਦੇ ਨੇ ਤਾਂ ਯਾਰ ਰਾਬਤੇ ਕਰਕੇ ਦਿਓ ਇਹਨਾਂ ਨੂੰ ਚੋਗੀਆਂ ਨੂੰ। ਚੋਗੀਆਂ ਦੀ ਬਹੁਤ ਸ਼ਾਰਟੇਜ ਇੱਧਰ 101 ਫਤਿਹ ਵਾਲੀ ਸਾਈਡ 'ਤੇ ਚੋਗੀਆਂ ਬਿਲਕੁਲ ਨਹੀਂ ਲੱਭ ਰਹੀਆਂ। ਉਸ ਤੋਂ ਬਾਅਦ ਭਾਈ ਜਾਨ ਆਪਾਂ ਸ਼ਹਿਰ ਪਹੁੰਚਾਂਗੇ। ਸ਼ਹਿਰ ਜਾਣ ਤੋਂ ਬਾਅਦ ਆਪਾਂ ਕਰਨਾ ਕੀ ਹੈ, ਕੀ ਕਰਨਾ ਆਪਾਂ ਜਾ ਕੇ ਏਜੰਸੀ ਵਾਲਿਆਂ ਨੂੰ ਪੈਸੇ ਫੜਾ ਕੇ ਤੇ ਫਿਰ ਆਪਾਂ ਚੱਲਾਂਗੇ ਘਰ। ਖੈਰ ਆ ਤੁਸੀਂ ਆ ਗਏ, ਆਪਾਂ ਦੇਖ ਰਹੇ ਹੋ ਕਿ ਮੋੜ ਕੋਲ ਆ ਗਏ ਆਪਾਂ, 44 ਫਤਿਹ ਵਾਲੇ ਕੋਲ। ਅੱਛਾ ਇੱਧਰ ਪਿੰਡ ਵਾਲੀ ਸਾਈਡ 'ਤੇ ਮੈਂ ਮੋਬਾਈਲ ਇੰਝ ਕੀਤਾ ਹੈ ਤੇ ਲੋਕ ਮੈਨੂੰ ਇੰਝ ਵੇਖ ਰਹੇ ਜਿਵੇਂ ਪਤਾ ਨਹੀਂ ਮੈਂ ਜਿੰਨ ਆ ਗਿਆ, ਜਾਂ ਮੈਂ ਪਤਾ ਨਹੀਂ ਮੋਬਾਈਲ ਦੇ ਵਿੱਚ ਕੀ ਕਰ ਰਿਹਾ ਹੈ ਜੀ। ਹੋ ਸਕਦਾ ਦਿਲ 'ਚ ਗਾਲਾਂ ਵੀ ਕੱਢ ਰਹੇ ਹੋਣ ਬਾਹਰ। ਖੈਰ ਆਪਾਂ ਉਹਨਾਂ ਨੂੰ ਇਸ ਗੱਲ ਨਾਲ ਕੀ ਕਹਿਣਾ। ਖੈਰ ਚੱਲਦੇ ਜਾ ਰਹੇ ਹਾਂ ਆਪਾਂ ਚਿਸ਼ਤੀਆਂ ਦੀ ਤਰਫ। ਤੇ ਹੋਰ ਕੀ ਸੁਣਾਈਏ ਯਾਰ ਤੁਹਾਨੂੰ ਕੋਈ ਗੱਲਬਾਤ। ਖੈਰ ਵੀ ਲੋਕ ਚਲਦੇ ਦੇ ਵਿੱਚ ਮੈਨੂੰ ਯਾਦ ਆ ਗਿਆ ਕਿ ਸੁਣਾਓ ਤੁਸੀਂ ਵੀ ਕੋਈ ਰੋਟੀ ਛੋਟੀ ਲਾਈ ਹੋਈ ਸੀ ਪਾਕਿਸਤਾਨੀ ਟੀਮ 'ਤੇ ਕਿ ਕੋਈ ਨਹੀਂ? ਤੁਹਾਡੇ ਭਰਾ ਨੇ ਤਾਂ ਨਹੀਂ ਲਾਈ ਸੀ, ਆਪਾਂ ਤੇ ਜੱਜ ਬਣੇ ਸੀ, ਬਾਕੀ ਮੇਰੇ 2 ਦੋਸਤਾਂ ਨੇ ਲਾਈ ਸੀ। ਆਪਾਂ ਨੂੰ ਦੋਵਾਂ ਪਾਸੋਂ ਰੋਟੀ ਬਣ ਗਈ। ਇੱਕ ਨੇ ਕਿਹਾ ਸੀ ਇੰਡੀਆ ਨੇ ਜਿੱਤਣਾ, ਦੂਜਾ ਕਹਿੰਦਾ ਨਹੀਂ ਪਾਕਿਸਤਾਨ ਹੀ ਜਿੱਤੇਗਾ। ਜੇ ਪਾਕਿਸਤਾਨ ਜਿੱਦਾਂ ਆਪਣੀ ਤਾਂ ਵੀ ਰੋਟੀ ਸੀ, ਇੰਡੀਆ ਜਿੱਤਦਾ ਤਾਂ ਵੀ ਰੋਟੀ ਸੀ। ਖੈਰ ਆਪਣੀ ਰੋਟੀ ਤਾਂ ਪੱਕੀ ਹੋ ਗਈ। ਤੁਹਾਨੂੰ ਪਤਾ ਤੁਹਾਡਾ ਭਰਾ ਰੋਟੀ ਖਵਾਉਣ ਪਿਆਉਣ ਵਾਲੇ ਮਾਮਲੇ 'ਚ ਨਹੀਂ ਆਉਂਦਾ, ਸਿਰਫ ਰੈਫਰੀ ਬਣਦਾ। ਰੈਫਰੀ ਫਾਇਦੇ ਰਹਿ ਜਾਂਦਾ ਯਾਰ ਦੋਵਾਂ ਪਾਸੋਂ। ਫਾਇਦਾ ਕੀ ਖਵਾਉਣ ਦਾ, ਐਵੇਂ ਦਿਲ 'ਤੇ ਗੱਲ ਲੈਣ ਦਾ। ਪਤਾ ਤਾਂ ਹੁੰਦਾ ਹੀ ਹੈ ਵੀ ਪਾਕਿਸਤਾਨ ਨੇ ਨਹੀਂ ਜਿੱਤਣਾ, ਫਿਰ ਵੀ ਤੁਹਾਨੂੰ ਪਤਾ ਵੀ ਸਾਡੀ ਆਵਾਮ ਬੜੀ ਜਜ਼ਬਾਤੀ, ਜੋਸ਼ ਫੜ ਜਾਂਦੀ, ਕਹਿੰਦੀ ਨਹੀਂ ਜਿੱਤੇਗਾ ਇਸ ਵਾਰੀ, ਜਿੱਤੇਗਾ ਇਸ ਵਾਰੀ ਗੈਰ। ਕਿਉਂਕਿ ਪਾਕਿਸਤਾਨੀ ਟੀਮ ਨੂੰ ਸਪੋਰਟ ਕਰਨ ਵਾਸਤੇ ਨਾ ਤੁਹਾਡੇ ਅੰਦਰ ਮਜ਼ਬੂਤ ਲੋਹੇ ਦੇ ਹਿਸਾਬ ਹੋਣੇ ਚਾਹੀਦੇ ਨੇ, ਅਤੇ ਢੀਠਗੀ ਤਾਂ ਤੁਹਾਡੇ ਵਿੱਚ ਐ ਦੁਰਮਟ ਨਾ ਭਰੀ ਹੋਵੇ, ਫਿਰ ਜਾ ਕੇ ਤੁਸੀਂ ਕੁਛ ਕਰ ਸਕਦੇ, ਪਾਕਿਸਤਾਨੀ ਟੀਮ ਨੂੰ ਸਪੋਰਟ ਕਰ ਸਕਦੇ ਹੋ। ਵਰਨਾ ਨਹੀਂ, ਆਮ ਬੰਦਾ ਤਾਂ 2-4 ਮੈਚਾਂ ਤੋਂ ਬਾਅਦ ਲੜਖੜਾ ਜਾਂਦਾ। ਜਿਹੜੇ ਮੇਰੀ ਗੱਲ ਨਾਲ ਕਹਿੰਦੇ ਨੇ ਕਿ ਹਾਂ ਬਈ ਸਹੀ ਗੱਲ ਕਰ ਰਹੇ ਹਾਂ, ਜ਼ਰਾ ਮੇਰੀ ਵੀਡੀਓ ਨੂੰ ਨਾ ਲਾਈਕ ਮਾਰ ਕੇ ਅਤੇ ਸਬਸਕ੍ਰਾਈਬ ਕਰਿਆ ਚੈਨਲ, ਮੈਨੂੰ ਪਤਾ ਲੱਗਿਆ ਮੈਂ ਕਿੰਨੀ ਗੱਲ ਸੱਚੀ ਕੀਤੀ। ਅੱਛਾ ਜੀ, ਉਹਦੇ ਨਾਲ ਹੀ ਅੱਗੇ ਫਿਰ ਇਹ ਆਪਣੀ ਯਾਰੀ 3 ਮੁਲਕਾਂ ਦੀ ਚੈਂਪੀਅਨ ਸੀਰੀਜ਼, ਉਹਦੇ ਵਿੱਚ ਹੁਣ ਫਿਰ ਅਸੀਂ ਵੇਖ ਲਓ ਬੇਸ਼ੱਕ ਦੀ ਅਸੀਂ ਜਿੰਨਾ ਵੀ ਦਲੀਲ ਹੋਇਆ ਅਸੀਂ ਕਰਨਾ ਫਿਰ ਪਾਕਿਸਤਾਨ ਨੂੰ ਸਪੋਰਟ ਹੈ, ਕਿਉਂਕਿ ਸਾਡੇ ਜਾਨ ਦੇ ਵਿੱਚ ਵਸਿਆ ਪਿਆ ਪਾਕਿਸਤਾਨ। ਮੁਲਕ ਯਾਰ ਸਾਡਾ ਚੰਗਾ ਮੁਲਕ, ਮਾੜਾ ਨਹੀਂ ਹੈ, ਬਸ ਇਹਦੇ ਬੰਦੇ ਮਾੜੇ ਨੇ। ਹੁਣ ਹਿਸਾਬ ਲਾ ਲਓ ਨਾ, ਸਿਫਾਰਸ਼ੀ ਕੰਮ ਨਾ ਹੋਵੇ, ਸਾਡੀ ਟੀਮ ਰੰਗੀ ਟੀਮ ਹੀ ਨਾ ਹੋਵੇ, ਕਿੰਨਾ ਟੈਲੈਂਟ ਪਿਆ ਮੈਨੂੰ ਦੱਸੋ। ਪਾਕਿਸਤਾਨ 'ਚ ਟੈਲੈਂਟ ਚੁੱਕਣ ਲੱਗਾ ਨਾ, ਇੰਨੇ ਵਾਹ ਟੈਲੈਂਟ ਹੈ। ਮਸਲਾ ਤਾਂ ਫਿਰ ਉਹੀ ਆ ਜਾਂਦਾ ਕਿ ਸਿਫਾਰਸ਼ਾਂ, ਰਿਸ਼ਵਤ, ਇਹਨਾਂ ਚੀਜ਼ਾਂ ਨੇ ਸਾਨੂੰ ਤਬਾਹ ਕੀਤਾ ਪਿਆ। ਅੱਛਾ ਯਾਰ ਖੈਰ ਇਹ ਕ੍ਰਿਕਟ 'ਤੇ ਤਾਂ ਗੱਲ ਕਰਦੇ ਜਾ ਰਹੇ ਸੀ, ਇਹਦੇ ਨਾਲ ਆ ਗਿਆ। ਸਾਰੇ ਜਿੰਨੇ ਵੀ ਦੋਸਤ ਮੇਰੀ ਵੀਡੀਓ ਦੇਖਣਗੇ ਨਾ, ਸਾਰੇ ਦੁਆ ਕਰਿਆ ਜੀ ਯਾਰ ਜਿਹੜਾ ਗਜ਼ਾ ਵਾਲੇ ਕਾਫਲਾ ਜਾ ਰਿਹਾ ਆਪਣਾ, ਅੱਲਾਹ ਪਾਕ ਉਹਨੂੰ ਖੈਰ ਸਲਾਮਤ ਆਫੀਅਤ ਨਾਲ ਉਹਦੇ ਮੰਜ਼ਿਲੇ ਮਕਸੂਦ 'ਤੇ ਪਹੁੰਚਾਏ। ਪਹਿਲੀ ਦਫਾ ਇਹਨੇ ਮੁਲਕਾਂ ਨੇ ਗੈਰਤ ਕਰਕੇ, 40 ਮੁਲਕਾਂ ਨੇ ਗੈਰਤ ਕੀਤੀ, ਆਪਣੇ ਬੰਦੇ ਭੇਜੇ ਨੇ, ਉਹਨਾਂ ਦੇ ਵਾਸਤੇ ਇਮਦਾਦੀ ਸਮਾਨ ਭੇਜਿਆ। ਬਹੁਤ ਹੈ, ਇਹਦੇ ਨਾਲ ਉਹਨਾਂ ਦੀ ਕੁਛ ਮੁਸ਼ਕਿਲਾਂ ਤਾਂ ਆਸਾਨ ਹੋ ਸਕਦੀਆਂ ਨੇ। ਚਲੋ ਇਸ ਤਰ੍ਹਾਂ ਇੱਕ ਸਮਝ ਲਓ ਇੱਕ ਚੈਲੰਜ ਹੀ ਹੈ, ਚੈੱਕ ਕਰ ਰਹੇ ਨੇ। ਅਗਰ ਇਹ ਪਹੁੰਚ ਸਕਦਾ ਨਾ ਤਾਂ ਫਿਰ ਮੈਨੂੰ ਉਮੀਦ ਹੈ ਕਿ ਆਇੰਦਾ ਵੀ ਕੁਛ ਕਰਨਗੇ ਉਹਨਾਂ ਵਾਸਤੇ। ਲੇਕਿਨ ਅੱਜ ਦੀ ਰਾਤ ਕਹਿ ਰਹੇ ਉਹਨਾਂ ਵਾਸਤੇ ਬੜਾ ਖਤਰਾ। ਅੱਲਾਹ ਪਾਕ ਉਹਨਾਂ ਨੂੰ ਆਪਣੀ ਇਜ਼ੋ ਮਾਨ 'ਚ ਰੱਖਿਓ, ਖੈਰੋ ਆਫੀਅਤ ਨਾਲ ਆਪਣੀ ਮੰਜ਼ਿਲ ਮਕਸੂਦ ਤੱਕ ਪਹੁੰਚ ਜਾਣ।
ਖੈਰ ਆਪਾਂ ਪਹੁੰਚਣ ਵਾਲੇ ਹਾਂ 16 ਦੇ ਕੋਲ। ਜਿਹੜੇ ਤਾਂ ਚਿਸ਼ਤੀਆਂ ਦੇ ਲੋਕ ਹੋਣਗੇ ਜਾਂ ਮੇਰੇ ਸ਼ਹਿਰ ਦੇ ਲੋਕ ਹੋਣਗੇ ਉਹ ਤਾਂ ਵੇਖ ਰਹੇ ਹੋਣਗੇ ਕਿ ਮੈਂ ਕਿਹੜੇ ਰੋਡ 'ਤੇ ਫੇਰ ਰਿਹਾ। ਬਾਕੀ ਹਵਾ ਨਾ ਤੁਸੀਂ ਚੈੱਕ ਕਰਵਾ ਦੇ ਭਰਾ ਦੇ ਮੂੰਹ ਤੇ ਅੱਖਾਂ ਮਾੜੀਆਂ ਮਾੜੀਆਂ ਖੁੱਲ੍ਹ ਰਹੀਆਂ, ਵਾਲ ਛਾਲਿਆਂ ਉਜੜੇ। ਭਾਜੀ ਮਾਰਕੀਟ 'ਚੋਂ ਵਾਪਸੀ ਆਪਣੇ ਹਾਲਾਤ ਇੱਦਾਂ ਹੀ ਹੋ ਜਾਂਦੇ ਆ। ਸਟੂਡੈਂਟ ਲੰਘ ਰਹੇ ਸੀ ਤੇ ਉਹ ਵੀ ਹੱਸਦੇ ਜਾ ਰਹੇ ਸੀ ਸ਼ੂਗਰ ਬਣਾਉਣ। ਖੈਰ ਅਸੀਂ ਜਾ ਰਹੇ ਹਾਂ ਬਾਦਸ਼ਾਹ ਤੇ ਅੱਗੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਪੈਟਰੋਲ ਪੰਪ, ਰਾਣੇ ਇੰਤਜ਼ਾਰ ਸਾਹਿਬ ਦਾ ਪੈਟਰੋਲ ਪੰਪ ਹੈ ਬਾਦਸ਼ਾਹ। ਖੈਰ ਇਹਨਾਂ ਦੇ ਪੈਟਰੋਲ ਦੀ ਐਵਰੇਜ ਉਰੇ ਤਾਂ ਬਸ ਪੂਰੀ ਸੂਰੀ ਐਵਰੇਜ ਵਾਲੀ ਗੱਲ ਤਾਂ ਨਾ ਹੀ ਕਰੋ, ਪਵਾ ਲਓ। ਤੇ ਮੇਰੇ ਹਿਸਾਬ ਨਾਲ ਮੈਂ 2 ਕੁ ਵਾਰੀ ਪਵਾਇਆ ਤੇ ਬਸ ਇਹਨਾਂ ਗੁਜ਼ਾਰਾ ਹੀ ਹੈ। ਬਹਰਹਾਲ ਖੈਰ ਪੰਪ ਚੰਗਾ ਬਣਾਇਆ ਭਾਈ ਨੇ, ਪਿੰਡ ਦੇ ਵਿੱਚ ਆ ਕੇ ਬਣਾਇਆ ਵੀ। ਨਾਲੇ ਉਹਨੇ ਆਪਣੇ ਰੋਡ 'ਤੇ ਵੀ ਅਗਰ ਕਦੀ ਘਰ ਵਾਲਾ ਆਉਂਦੇ ਜਾਂਦੇ ਉਹ ਰੁਕ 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 ਗਾਵਾਂ ਦੀ ਮਸ਼ਹੂਰੀ ਆ ਗਈ ਯਾਰ। ਸੌਰੀ ਮਸ਼ਹੂਰੀ ਤੋਂ ਬਚਦੇ ਆ। ਵੇਖੋ ਯਾਰ ਤੁਹਾਡਾ ਭਰਾ ਇੱਕ ਹੱਥ ਦਾ ਮੋਟਰਸਾਈਕਲ ਚਲਾ ਰਿਹਾ, ਇੱਕ ਨਾਲ ਮੋਬਾਈਲ ਫੜਿਆ, ਫਿਰ ਐਸੀ ਡਰਾਈਵਰੀ ਕਰ ਰਹੇ ਯਾਰ। ਲਾਈਕ ਸਬਸਕ੍ਰਾਈਬ ਤਾਂ ਬਣਦਾ, ਮਿਹਰਬਾਨੀ ਕਰਕੇ ਸਬਸਕ੍ਰਾਈਬ ਕਰੋ ਯਾਰ ਮੈਨੂੰ। ਅਤੇ ਦੂਸਰੇ ਨੰਬਰ 'ਤੇ ਗੱਲ ਇਹ ਹੈ ਕਿ ਇੱਦਾਂ ਦੀ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਫਾਲੋ ਕਰ ਲਓ। ਔਰ ਜਿਹੜੇ ਲੋਕ ਆ ਗੂੰਗੇ ਬਹਿਰੇ ਕਮੈਂਟ ਸ਼ਮੈਂਟ ਨਹੀਂ ਨਾ ਕਰਦੇ ਉਹਨਾਂ ਦਾ ਬਾਈਨ ਦਾਖਲਾ ਚੱਲ ਰਿਹਾ ਸਪੈਸ਼ਲ ਐਜੂਕੇਸ਼ਨ ਸਕੂਲ ਦੇ ਵਿੱਚ 16 ਦੇ ਰੋਡ 'ਤੇ। ਜਲਦੀ ਨਾ ਜਾ ਕੇ ਆਪਣਾ ਦਾਖਲਾ ਕਰਵਾਉਣ, ਕਿਉਂਕਿ ਜਦੋਂ ਉਹਨਾਂ ਨੇ ਕੁਛ ਬੋਲਣਾ ਹੀ ਨਹੀਂ ਕਮੈਂਟ 'ਤੇ ਆ ਕੇ, ਨਾ ਕੋਈ ਗੱਲ ਕਰਨੀ, ਨਾ ਕੋਈ ਬਾਤ ਕਰਨੀ, ਨਾ ਸਬਸਕ੍ਰਾਈਬ ਕਰਨਾ। ਨਬੀਨੇ ਵੀ ਨੇ ਨਾ, ਸਬਸਕ੍ਰਾਈਬ ਵੀ ਨਹੀਂ ਕਰਦੇ, ਲਾਈਕ ਵੀ ਨਹੀਂ ਕਰਦੇ, ਅੰਗੂਠੇ ਵੀ ਕੋਈ ਨਹੀਂ, ਅਤੇ ਉਹ ਇਸ ਸਕੂਲ 'ਚ ਪਹੁੰਚਣ ਸਪੈਸ਼ਲ ਐਜੂਕੇਸ਼ਨ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਠੋਕ ਕੇ ਬਾਬਾ ਜੀ ਠੀਕ ਹੋਗਾ, ਲਾਈਕ ਕਰਕੇ ਜਾਓ, ਸਬਸਕ੍ਰਾਈਬ ਕਰਕੇ ਜਾਓ ਮੇਰੀ ਵੀਡੀਓ ਨੂੰ। ਇੱਦਾਂ ਦੀ ਵੀਡੀਓ ਵੇਖਣਾ ਤੇ ਚੈਨਲ ਸਬਸਕ੍ਰਾਈਬ ਕਰੋ। ਇਨਸ਼ਾਅੱਲਾ ਤੁਹਾਡਾ ਭਰਾ ਤੁਹਾਨੂੰ ਫਿਰ ਮਿਲੇਗਾ। ਜੇ ਮੇਰੀ ਜਿਹਨੇ ਵੀਡੀਓ ਨੂੰ ਸਬਸਕ੍ਰਾਈਬ ਨਾ ਕੀਤਾ ਉਹਨੂੰ ਇਸ ਪਾਣੀ ਦੇ ਵਿੱਚ ਚੁੱਕ ਕੇ ਨਵਾ ਦੇਣਾ ਹੈ, ਫਿਰ ਨਾ ਕਹਿਣਾ ਦੱਸਿਆ ਨਹੀਂ ਸੀ। ਜਲਦੀ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। अस्सलाम वालेकुम, ਕੀ ਹਾਲ ਚਾਲ ਨੇ ਸਾਡੇ ਸਾਰਿਆਂ ਦੇ? ਠੀਕ ਠਾਕ, ਉਮੀਦ ਕਰਦਾ ਸਭ ਠੀਕ ਠਾਕ ਹੋਣਗੇ। ਮੈਂ ਤੁਹਾਡਾ ਸੋਹਣਾ ਤੇ ਸੁਨੱਖਾ ਵੀਰ ਵੈਸ ਭੱਟੀ ਬੜੇ ਅਰਸੇ ਤੋਂ ਬਾਅਦ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਏ। ਅੱਜ ਦੇ ਦਿਨ ਆਪਾਂ ਨਿਕਲੇ ਸੀ ਸੁਬਹ ਮਾਰਕੀਟ ਦੇ ਵਿੱਚ। ਮਾਰਕੀਟ ਕਰਨ ਤੋਂ ਬਾਅਦ ਆ ਰਹੇ ਸੀ ਘਰ ਨੂੰ, ਅਤੇ ਮੈਂ ਕਿਹਾ ਜ਼ਰਾ ਭਰਾਵਾਂ ਨਾਲ ਥੋੜ੍ਹੀ ਗੱਪਸ਼ਪ ਲਾ ਲਈਏ। ਅੱਜ ਆਪਾਂ ਗਏ ਹੈਗੇ ਸੀ ਜੀ 101 ਫਤਿਹ ਦੇ ਵਿੱਚ, 101 ਚੋਂ ਵਾਪਸੀ ਆ ਰਹੀ। ਚਿਸ਼ਤੀਆਂ ਨੂੰ ਪਤਾ ਹੋਣਾ ਕਿ 101 ਫਤਿਹ ਕਿੱਥੇ ਹੈਗਾ ਅਤੇ ਕਿਹੜੇ ਪਿੰਡ ਦਾ। ਉਸ ਤੋਂ ਬਾਅਦ ਵਾਪਸੀ ਆਉਂਦੇ ਆ ਚੈੱਕ ਕਰ ਸਕਦੇ ਹੋ ਬਾਜਵੇ ਸਾਹਿਬ ਨੇ ਇਕੱਲੇ ਪਿੰਡ ਨੂੰ ਕਾਰਪੇਟ ਸੜਕ ਬਣਵਾ ਦਿੱਤੀ ਹੈ, ਲੈਵਲ ਦੀਆਂ ਕਾਰਪੇਟ ਸੜਕਾਂ। ਅਤੇ ਮਾਸ਼ਾਅੱਲਾ ਨਰਮੇ ਪੂਰੇ ਇਸ ਟਾਈਮ ਤਿਆਰ ਨੇ, ਲੇਕਿਨ ਚੋਗੀਆਂ ਦੀ ਬੜੀ ਸ਼ਾਰਟੇਜ। ਅਗਰ ਕੋਈ ਬੰਦੇ ਨੂੰ ਕੋਈ ਚੋਗੀਆਂ ਸ਼ੋਗੀਆਂ ਜਾਣਦੇ ਨੇ ਤਾਂ ਯਾਰ ਰਾਬਤੇ ਕਰਕੇ ਦਿਓ ਇਹਨਾਂ ਨੂੰ ਚੋਗੀਆਂ ਨੂੰ। ਚੋਗੀਆਂ ਦੀ ਬਹੁਤ ਸ਼ਾਰਟੇਜ ਇੱਧਰ 101 ਫਤਿਹ ਵਾਲੀ ਸਾਈਡ 'ਤੇ ਚੋਗੀਆਂ ਬਿਲਕੁਲ ਨਹੀਂ ਲੱਭ ਰਹੀਆਂ। ਉਸ ਤੋਂ ਬਾਅਦ ਭਾਈ ਜਾਨ ਆਪਾਂ ਸ਼ਹਿਰ ਪਹੁੰਚਾਂਗੇ। ਸ਼ਹਿਰ ਜਾਣ ਤੋਂ ਬਾਅਦ ਆਪਾਂ ਕਰਨਾ ਕੀ ਹੈ, ਕੀ ਕਰਨਾ ਆਪਾਂ ਜਾ ਕੇ ਏਜੰਸੀ ਵਾਲਿਆਂ ਨੂੰ ਪੈਸੇ ਫੜਾ ਕੇ ਅਤੇ ਫਿਰ ਆਪਾਂ ਚੱਲਾਂਗੇ ਘਰ। ਖੈਰ ਆ ਤੁਸੀਂ ਆ ਗਏ, ਆਪਾਂ ਦੇਖ ਰਹੇ ਹੋ ਕਿ ਮੋੜ ਕੋਲ ਆ ਗਏ ਆਪਾਂ 44 ਫਤਿਹ ਵਾਲੇ ਕੋਲ। ਅੱਛਾ ਇੱਧਰ ਪਿੰਡ ਵਾਲੀ ਸਾਈਡ 'ਤੇ ਮੈਂ ਮੋਬਾਈਲ ਇੰਝ ਕੀਤਾ ਹੈ ਅਤੇ ਲੋਕ ਮੈਨੂੰ ਇੰਝ ਵੇਖ ਰਹੇ ਜਿਵੇਂ ਪਤਾ ਨਹੀਂ ਮੈਂ ਜਿੰਨ ਆ ਗਿਆ, ਜਾਂ ਮੈਂ ਪਤਾ ਨਹੀਂ ਮੋਬਾਈਲ ਦੇ ਵਿੱਚ ਕੀ ਕਰ ਰਿਹਾ ਹੈ ਜੀ। ਹੋ ਸਕਦਾ ਦਿਲ 'ਚ ਗਾਲਾਂ ਵੀ ਕੱਢਦੇ ਰਹਿਣ ਬਾਹਰ ਵਾਲੇ। ਖੈਰ ਆਪਾਂ ਉਹਨਾਂ ਨੂੰ ਇਸ ਗੱਲ ਨਾਲ ਕੀ ਕਹਿਣਾ। ਖੈਰ ਚੱਲਦੇ ਜਾ ਰਹੇ ਹਾਂ ਆਪਾਂ ਚਿਸ਼ਤੀਆਂ ਦੀ ਤਰਫ। ਅਤੇ ਹੋਰ ਕੀ ਸੁਣਾਈਏ ਯਾਰ ਤੁਹਾਨੂੰ ਕੋਈ ਗੱਲਬਾਤ। ਖੈਰ ਵਲੋਗ ਚੱਲਦੇ ਦੇ ਵਿੱਚ ਮੈਨੂੰ ਯਾਦ ਆ ਗਿਆ ਕਿ ਸੁਣਾਓ ਤੁਸੀਂ ਵੀ ਕੋਈ ਰੋਟੀ ਛੋਟੀ ਲਾਈ ਹੋਈ ਸੀ ਪਾਕਿਸਤਾਨੀ ਟੀਮ 'ਤੇ ਕਿ ਕੋਈ ਨਹੀਂ? ਤੁਹਾਡੇ ਭਰਾ ਨੇ ਤਾਂ ਨਹੀਂ ਲਾਈ ਸੀ, ਆਪਾਂ ਤਾਂ ਜੱਜ ਬਣੇ ਸੀ। ਬਾਕੀ ਮੇਰੇ 2 ਦੋਸਤਾਂ ਨੇ ਲਾਈ ਸੀ, ਆਪਾਂ ਨੂੰ ਦੋਵਾਂ ਪਾਸੋਂ ਰੋਟੀ ਬਣ ਗਈ। ਇੱਕ ਨੇ ਕਿਹਾ ਸੀ ਇੰਡੀਆ ਨੇ ਜਿੱਤਣਾ, ਦੂਜਾ ਕਹਿੰਦਾ ਨਹੀਂ ਪਾਕਿਸਤਾਨ ਹੀ ਜਿੱਤੇਗਾ। ਜੇ ਪਾਕਿਸਤਾਨ ਜਿੱਤਦਾ ਆਪਣੀ ਤਾਂ ਵੀ ਰੋਟੀ ਸੀ, ਇੰਡੀਆ ਜਿੱਤਦਾ ਤਾਂ ਵੀ ਰੋਟੀ ਸੀ। ਖੈਰ ਆਪਣੀ ਰੋਟੀ ਤਾਂ ਪੱਕੀ ਹੋ ਗਈ। ਤੁਹਾਨੂੰ ਪਤਾ ਤੁਹਾਡਾ ਭਰਾ ਰੋਟੀ ਖਵਾਉਣ ਪਿਆਉਣ ਵਾਲੇ ਮਾਮਲੇ 'ਚ ਨਹੀਂ ਆਉਂਦਾ, ਸਿਰਫ ਰੈਫਰੀ ਬਣਦਾ। ਰੈਫਰੀ ਫਾਇਦੇ ਰਹਿ ਜਾਂਦਾ ਯਾਰ ਦੋਵਾਂ ਪਾਸੋਂ। ਫਾਇਦਾ ਕੀ ਖਵਾਉਣ ਦਾ, ਐਵੇਂ ਦਿਲ 'ਤੇ ਗੱਲ ਲੈਣ ਦਾ। ਪਤਾ ਤਾਂ ਹੁੰਦਾ ਹੀ ਹੈ ਵੀ ਪਾਕਿਸਤਾਨ ਨੇ ਨਹੀਂ ਜਿੱਤਣਾ, ਫਿਰ ਵੀ ਤੁਹਾਨੂੰ ਪਤਾ ਵੀ ਸਾਡੀ ਆਵਾਮ ਬੜੀ ਜਜ਼ਬਾਤੀ, ਜੋਸ਼ ਫੜ ਜਾਂਦੀ, ਕਹਿੰਦੀ ਨਹੀਂ ਜਿੱਤੇਗਾ ਇਸ ਵਾਰੀ, ਜਿੱਤੇਗਾ ਇਸ ਵਾਰੀ ਗੈਰ। ਕਿਉਂਕਿ ਪਾਕਿਸਤਾਨੀ ਟੀਮ ਨੂੰ ਸਪੋਰਟ ਕਰਨ ਵਾਸਤੇ ਨਾ ਤੁਹਾਡੇ ਅੰਦਰ ਮਜ਼ਬੂਤ ਲੋਹੇ ਦੇ ਹਿਸਾਬ ਹੋਣੇ ਚਾਹੀਦੇ ਨੇ, ਅਤੇ ਢੀਠਗੀ ਤਾਂ ਤੁਹਾਡੇ ਵਿੱਚ ਦੁਰਮਟ ਨਾ ਭਰੀ ਹੋਵੇ, ਫਿਰ ਜਾ ਕੇ ਤੁਸੀਂ ਕੁਛ ਕਰ ਸਕਦੇ ਹੋ, ਪਾਕਿਸਤਾਨੀ ਟੀਮ ਨੂੰ ਸਪੋਰਟ ਕਰ ਸਕਦੇ ਹੋ। ਵਰਨਾ ਨਹੀਂ। ਆਮ ਬੰਦਾ ਤਾਂ 2-4 ਮੈਚਾਂ ਤੋਂ ਬਾਅਦ ਲੜਖੜਾ ਜਾਂਦਾ। ਜਿਹੜੇ ਮੇਰੀ ਗੱਲ ਨਾਲ ਕਹਿੰਦੇ ਨੇ ਕਿ ਹਾਂ ਬਈ ਸਹੀ ਗੱਲ ਕਰ ਰਿਹਾ, ਜ਼ਰਾ ਮੇਰੀ ਵੀਡੀਓ ਨੂੰ ਨਾ ਲਾਈਕ ਮਾਰ ਕੇ ਅਤੇ ਸਬਸਕ੍ਰਾਈਬ ਕਰਿਆ ਚੈਨਲ, ਮੈਨੂੰ ਪਤਾ ਲੱਗਿਆ ਮੈਂ ਕਿੰਨੀ ਗੱਲ ਸੱਚੀ ਕੀਤੀ। ਅੱਛਾ ਜੀ, ਉਹਦੇ ਨਾਲ ਹੀ ਅੱਗੇ ਫਿਰ ਇਹ ਆਪਣੀ ਯਾਰੀ 3 ਮੁਲਕਾਂ ਦੀ ਚੈਂਪੀਅਨ ਸੀਰੀਜ਼, ਉਹਦੇ ਵਿੱਚ ਹੁਣ ਫਿਰ ਅਸੀਂ ਵੇਖ ਲਓ ਬੇਸ਼ੱਕ ਦੀ ਅਸੀਂ ਜਿੰਨਾ ਵੀ ਦਲੀਲ ਹੋਇਆ ਅਸੀਂ ਕਰਨਾ ਫਿਰ ਪਾਕਿਸਤਾਨ ਨੂੰ ਸਪੋਰਟ ਹੈ, ਕਿਉਂਕਿ ਸਾਡੇ ਜਾਨ ਦੇ ਵਿੱਚ ਵਸਿਆ ਪਿਆ ਪਾਕਿਸਤਾਨ। ਮੁਲਕ ਯਾਰ ਸਾਡਾ ਚੰਗਾ, ਮੁਲਕ ਮਾੜਾ ਨਹੀਂ ਹੈ, ਬਸ ਇਹਦੇ ਬੰਦੇ ਮਾੜੇ ਨੇ। ਹੁਣ ਹਿਸਾਬ ਲਾ ਲਓ ਨਾ, ਸਿਫਾਰਸ਼ੀ ਕੰਮ ਨਾ ਹੋਵੇ, ਸਾਡੀ ਟੀਮ ਰੰਗੀ ਟੀਮ ਹੀ ਨਾ ਹੋਵੇ, ਕਿੰਨਾ ਟੈਲੈਂਟ ਪਿਆ ਮੈਨੂੰ ਦੱਸੋ। ਪਾਕਿਸਤਾਨ 'ਚ ਟੈਲੈਂਟ ਚੁੱਕਣ ਲੱਗਣ ਇੰਨੇ ਵਾਹ ਟੈਲੈਂਟ ਹੈ। ਮਸਲਾ ਤਾਂ ਫਿਰ ਉਹੀ ਆ ਜਾਂਦਾ ਕਿ ਸਿਫਾਰਸ਼ਾਂ, ਰਿਸ਼ਵਤ, ਇਹਨਾਂ ਚੀਜ਼ਾਂ ਨੇ ਸਾਨੂੰ ਤਬਾਹ ਕੀਤਾ ਪਿਆ। ਅੱਛਾ ਯਾਰ ਖੈਰ ਇਹ ਕ੍ਰਿਕਟ 'ਤੇ ਤਾਂ ਗੱਲ ਕਰਦੇ ਜਾ ਰਹੇ ਸੀ, ਇਹਦੇ ਨਾਲ ਆ ਗਿਆ। ਸਾਰੇ ਜਿੰਨੇ ਵੀ ਦੋਸਤ ਮੇਰੀ ਵੀਡੀਓ ਦੇਖਣਗੇ ਨਾ, ਸਾਰੇ ਦੁਆ ਕਰਿਆ ਜੀ ਯਾਰ ਜਿਹੜਾ ਗਜ਼ਾ ਵਾਲੇ ਕਾਫਲਾ ਜਾ ਰਿਹਾ ਆਪਣਾ, ਅੱਲਾਹ ਪਾਕ ਉਹਨੂੰ ਖੈਰ ਸਲਾਮ ਆਫੀਅਤ ਨਾਲ ਉਹਦੇ ਮੰਜ਼ਿਲ ਮਕਸੂਦ 'ਤੇ ਪਹੁੰਚਾਏ।
ਪਹਿਲੀ ਦਫਾ ਇਹਨੇ ਮੁਲਕਾਂ ਨੇ ਗੈਰਤ ਕਰਕੇ 40 ਮੁਲਕਾਂ ਨੇ ਗੈਰਤ ਕੀਤੀ, ਆਪਣੇ ਬੰਦੇ ਭੇਜੇ ਨੇ, ਉਹਨਾਂ ਦੇ ਵਾਸਤੇ ਇਮਦਾਦੀ ਸਮਾਨ ਭੇਜਿਆ। ਬਹੁਤ ਹੈ, ਇਹਦੇ ਨਾਲ ਉਹਨਾਂ ਦੀ ਕੁਝ ਮੁਸ਼ਕਿਲਾਂ ਤੇ ਆਸਾਨ ਹੋ ਸਕਦੀਆਂ ਨੇ। ਚਲੋ ਇਸ ਤਰ੍ਹਾਂ ਇੱਕ ਸਮਝ ਲਓ ਇੱਕ ਚੈਲੰਜ ਹੀ ਹੈ, ਚੈੱਕ ਕਰ ਰਹੇ ਨੇ। ਅਗਰ ਇਹ ਪਹੁੰਚ ਸਕਦੇ ਨੇ ਤਾਂ ਫਿਰ ਮੈਨੂੰ ਉਮੀਦ ਹੈ ਕਿ ਆਇੰਦਾ ਵੀ ਕੁਝ ਕਰਨਗੇ ਉਹਨਾਂ ਵਾਸਤੇ। ਲੇਕਿਨ ਅੱਜ ਦੀ ਰਾਤ ਕਹਿ ਰਹੇ ਉਹਨਾਂ ਵਾਸਤੇ ਬੜਾ ਖਤਰਾ। ਅੱਲਾਹ ਪਾਕ ਉਹਨਾਂ ਨੂੰ ਆਪਣੀ ਹਿਫਜ਼ੋ ਮਾਨ 'ਚ ਰੱਖਿਓ, ਖੈਰੋ ਆਫੀਅਤ ਨਾਲ ਆਪਣੀ ਮੰਜ਼ਿਲ ਮਕਸੂਦ ਤੱਕ ਪਹੁੰਚ ਜਾਣ। ਖੈਰ ਆਪਾਂ ਪਹੁੰਚਣ ਵਾਲੇ 16 ਦੇ ਕੋਲ, ਜਿਹੜੀ ਤਾਂ ਚਿਸ਼ਤੀਆਂ ਦੇ ਲੋਕ ਹੋਣਗੇ ਜਾਂ ਮੇਰੇ ਸ਼ਹਿਰ ਦੇ ਲੋਕ ਹੋਣਗੇ ਉਹ ਤਾਂ ਵੇਖ ਰਹੇ ਹੋਣਗੇ ਕਿ ਮੈਂ ਕਿਹੜੇ ਰੋਡ 'ਤੇ ਫੇਰ ਰਿਹਾ। ਬਾਕੀ ਹਵਾ ਨਾ ਤੁਸੀਂ ਚੈੱਕ ਕਰੋ, ਆਦੇ ਭਰਾ ਦੇ ਮੂੰਹ ਤੇ ਅੱਖਾਂ ਮਾੜੀਆਂ ਮਾੜੀਆਂ ਖੁੱਲ੍ਹ ਰਹੀਆਂ, ਵਾਲ ਛਾਲਿਆਂ ਉਜੜੇ। ਭਾਜੀ ਮਾਰਕੀਟ 'ਚੋਂ ਵਾਪਸੀ ਆਪਣੀ ਹਾਲਾਤ ਇੱਦਾਂ ਹੀ ਹੋ ਜਾਂਦੇ ਆ। ਸਟੂਡੈਂਟ ਲੰਘ ਰਹੇ ਸੀ ਤੇ ਉਹ ਵੀ ਹੱਸਦੇ ਜਾ ਰਹੇ ਸੀ ਸ਼ੂਗਰ ਬਣਾਉਣ। ਖੈਰ ਅਸੀਂ ਜਾ ਰਹੇ ਹਾਂ ਬਾਦਸ਼ਾਹ ਤੇ ਅੱਗੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਪੈਟਰੋਲ ਪੰਪ, ਰਾਣਾ ਇੰਤਜ਼ਾਰ ਸਾਹਿਬ ਦਾ ਪੈਟਰੋਲ ਪੰਪ ਹੈ ਬਾਦਸ਼ਾਹ। ਖੈਰ ਇਹਨਾਂ ਦੇ ਪੈਟਰੋਲ ਦੀ ਐਵਰੇਜ ਉਰੇ ਤਾਂ ਬਸ ਪੂਰੀ ਸੂਰੀ ਐਵਰੇਜ ਵਾਲੀ ਗੱਲ ਤਾਂ ਨਾ ਹੀ ਕਰੋ, ਪਵਾ ਲਓ। ਤੇ ਮੇਰੇ ਹਿਸਾਬ ਨਾਲ ਮੈਂ 2 ਵਾਰੀ ਪਵਾਇਆ ਤੇ ਬਸ ਇਹਨਾਂ ਗੁਜ਼ਾਰਾ ਹੀ ਹੈ। ਬਹਰਹਾਲ ਖੈਰ ਪੰਪ ਚੰਗਾ ਬਣਾਇਆ ਭਾਈ ਨੇ, ਪਿੰਡ ਦੇ ਵਿੱਚ ਆ ਕੇ ਬਣਾਇਆ ਵੀ, ਨਾਲੇ ਉਹਨੇ ਆਪਣੇ ਰੋਡ 'ਤੇ ਵੀ ਅਗਰ ਕਦੀ ਘਰ ਵਾਲਾ ਆਉਂਦੇ ਜਾਂਦੇ ਉਹ ਰੁਕ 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 ਗਾਵਾਂ ਦੀ ਮਸ਼ਹੂਰੀ ਆ ਗਈ ਯਾਰ, ਸੌਰੀ ਮਸ਼ਹੂਰੀ ਤੋਂ ਬਚਦਿਆਂ ਵੇਖੋ ਯਾਰ ਤੁਹਾਡਾ ਭਰਾ ਇੱਕ ਹੱਥ ਦਾ ਮੋਟਰਸਾਈਕਲ ਚਲਾ ਰਿਹਾ, ਇੱਕ ਨਾ ਮੋਬਾਈਲ ਫੜਿਆ, ਫਿਰ ਐਸੀ ਡਰਾਈਵਰੀ ਕਰ ਰਹੇ ਯਾਰ। ਲਾਈਕ ਸਬਸਕ੍ਰਾਈਬ ਤਾਂ ਬੰਦ ਹੈ, ਮਿਹਰਬਾਨੀ ਕਰਕੇ ਸਬਸਕ੍ਰਾਈਬ ਕਰੋ ਯਾਰ ਮੈਨੂੰ। ਅਤੇ ਦੂਸਰੇ ਨੰਬਰ 'ਤੇ ਗੱਲ ਇਹ ਹੈ ਕਿ ਇੱਦਾਂ ਦੀ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਫਾਲੋ ਕਰ ਲਓ। ਔਰ ਜਿਹੜੇ ਲੋਕ ਆ ਗੂੰਗੇ ਬਹਿਰੇ ਕਮੈਂਟ ਸ਼ਮੈਂਟ ਨਹੀਂ ਨਾ ਕਰਦੇ, ਉਹਨਾਂ ਦਾ ਬਾਈਨ ਦਾਖਲਾ ਚੱਲ ਰਿਹਾ ਸਪੈਸ਼ਲ ਐਜੂਕੇਸ਼ਨ ਸਕੂਲ ਦੇ ਵਿੱਚ 16 ਦੇ ਰੋਡ 'ਤੇ। ਜਲਦੀ ਨਾਲ ਜਾ ਕੇ ਆਪਣਾ ਦਾਖਲਾ ਚਾਖਲਾ ਕਰਵਾਉਣ, ਕਿਉਂਕਿ ਜਦੋਂ ਉਹਨਾਂ ਨੇ ਕੁਛ ਬੋਲਣਾ ਹੀ ਨਹੀਂ ਕਮੈਂਟ 'ਤੇ ਆ ਕੇ, ਨਾ ਕੋਈ ਗੱਲ ਕਰਨੀ, ਨਾ ਕੋਈ ਬਾਤ ਕਰਨੀ, ਨਾ ਸਬਸਕ੍ਰਾਈਬ ਕਰਨਾ। ਨਬੀਨੇ ਵੀ ਨੇ ਨਾ, ਸਬਸਕ੍ਰਾਈਬ ਵੀ ਨਹੀਂ ਕਰਦੇ, ਲਾਈਕ ਵੀ ਨਹੀਂ ਕਰਦੇ, ਅੰਗੂਠੇ ਵੀ ਕੋਈ ਨਹੀਂ, ਅਤੇ ਉਹ ਇਸ ਸਕੂਲ 'ਚ ਪਹੁੰਚਣ ਸਪੈਸ਼ਲ ਐਜੂਕੇਸ਼ਨ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਠੋਕ ਕੇ ਬਾਬਾ ਜੀ ਠੀਕ ਹੋਗਾ, ਲਾਈਕ ਕਰਕੇ ਜਾਓ, ਸਬਸਕ੍ਰਾਈਬ ਕਰਕੇ ਜਾਓ ਮੇਰੀ ਵੀਡੀਓ ਨੂੰ। ਇੱਦਾਂ ਦੀ ਵੀਡੀਓ ਵੇਖਣਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇਨਸ਼ਾਅੱਲਾ ਤੁਹਾਡਾ ਭਰਾ ਤੁਹਾਨੂੰ ਫਿਰ ਮਿਲੇਗਾ। ਜੇ ਮੇਰੀ ਜਿਹਨੇ ਵੀਡੀਓ ਨੂੰ ਸਬਸਕ੍ਰਾਈਬ ਨਾ ਕੀਤਾ ਉਹਨੂੰ ਇਸ ਪਾਣੀ ਦੇ ਵਿੱਚ ਚੁੱਕ ਕੇ ਨਵਾ ਦੇਣਾ ਹੈ, ਫਿਰ ਨਾ ਕਹਿਣਾ ਦੱਸਿਆ ਨਹੀਂ ਸੀ। ਜਲਦੀ ਜਲਦੀ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।